84 ਦੇ ਵਿੱਚ ਕੈਨੇਡਾ ਦੇ ਵਿੱਚ ਆਏ ਤੇ ਉਸ ਤੋਂ ਬਾਅਦ 94 ਦੇ ਵਿੱਚ ਤੁਸੀਂ ਹੌਲੀ ਹੌਲੀ ਪੋਲੀਟੀਕਲ ਪਾਸੇ ਇੱਧਰ ਸਿਆਸਤ ਵੱਲ ਕਦਮ ਰੱਖਣਾ ਸ਼ੁਰੂ ਕਰ ਦਿੱਤਾ। ਸੋ ਤੁਹਾਡੇ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਇਹ ਬਦਲਾਅ ਚੇਂਜ ਕਿਸ ਤਰ੍ਹਾਂ ਦਾ? पूरे कैनेडा ਦੇ ਵਿੱਚ ਜਿਹੜੇ ਲੋਕ ਬਾਹਰੋਂ ਆਏ ਬਹੁਤ ਮਿਹਨਤੀ ਹੈ, ਪੂਰੀ ਕੋਸ਼ਿਸ਼ ਕਰਦੇ ਆਪਣੀ ਅੱਛੀ ਲਾਈਫ ਬਣਾਉਣੇ ਤਾਂ ਆਪਣੀ ਗਾਂ ਬੱਚੇ ਤੇ ਉਸ ਤੋਂ ਗਾਂ ਬੱਚੇ ਲਾਈਫ ਵਾਸਤੇ ਅੱਛੀ ਬਣਾਉਣੇ। ਤੁਸੀਂ ਇੰਗਲੈਂਡ ਬੋਰਨ ਹੈਗੇ ਆ, ਸੋ ਇੰਗਲੈਂਡ ਬੋਰਨ ਤੇ ਫਿਰ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਤੁਸੀਂ ਕੈਨੇਡਾ ਨੂੰ ਦੇਖਿਆ, ਇੰਗਲੈਂਡ ਨੂੰ ਦੇਖਿਆ, ਇੰਡੀਆ ਪੰਜਾਬ ਵੀ ਜਲੰਧਰ ਵਿਜ਼ਿਟ ਕਰਦੇ ਰਹਿੰਦੇ ਆ ਤੁਸੀਂ, ਐਵਰੀ ਈਅਰ ਤੁਸੀਂ ਉੱਥੇ ਜਾਂਦੇ ਰਹਿੰਦੇ ਆ ਤੇ ਇੱਥੇ ਆ ਕੇ ਇੱਕ ਅਜਿਹੀ ਜਗ੍ਹਾ ਦੇ ਉੱਤੇ ਜਾ ਕੇ ਰਿਪਰੈਜ਼ੈਂਟ ਕਰਨਾ ਆਪਣੇ ਆਪ ਨੂੰ, ਉਹ ਇੱਕ ਪ੍ਰਾਊਡ ਮੂਮੈਂਟ ਹੋ ਜਾਂਦਾ। ਹਾਊ ਪ੍ਰਾਊਡ ਯੂ ਆਰ ਟੁਡੇ? ਇੰਗਲੈਂਡ ਜੰਮਣ ਦੇ ਨਾਲ ਕਮਿੰਗ ਹੀਅਰ ਇੰਨਾ ਜ਼ਿਆਦਾ ਚੇਂਜ ਨਹੀਂ ਸੀ ਮੇਰੇ ਵਾਸਤੇ, ਰਾਈਟ, ਕਿਉਂਕਿ ਲਾਈਫ ਜ਼ਿਆਦਾ ਡਿਫਰੈਂਟ ਨਹੀਂ ਸੀਗੇ। ਪਰ ਹੁਣ ਇੱਥੇ ਆ ਕੇ ਆਪਣੀ ਫੈਮਲੀਜ਼ ਇਨ ਲੋ ਸਾਰੇ ਮੇਰੀ ਬੱਚੀ ਵੀ ਇੱਥੇ ਪੈਦਾ ਹੋਈ ਹੈ। ਮੈਨੂੰ ਇਹ ਸੀਗੇ ਤੇ ਮੇਰੀ ਬੱਚੇ ਤੇ ਉਹਨਾਂ ਦੀ ਗਾਂ ਬੱਚੇ ਤੇ ਫਿਊਚਰ ਜਨਰੇਸ਼ਨਸ ਵਾਸਤੇ ਮੈਂ ਵੀ ਕੁਛ ਕਰਾਂ। ਉਹ ਕਾਫੀ ਖਰਚਾ ਕਰ ਰਹੇ ਸੀਗੇ, ਮੈਨੂੰ ਲੱਗਦਾ ਸੀ ਕਿ ਸਾਡਾ ਟੈਕਸ ਪੇਅਰਸ ਡਾਲਰਸ ਜੋ ਵੀ ਹੈਗੇ ਉਹ ਵੇਸਟ ਬਹੁਤ ਹੋ ਰਹੀ ਸੀ। ਤੇ ਇਸ ਕਰਕੇ ਮੈਂ ਪ੍ਰੋਗਰੈਸਿਵ ਕੰਜ਼ਰਵੇਟਿਵ ਬਣ ਗਈ ਤੇ ਉਹਨਾਂ ਦੇ ਵਿੱਚ ਇਨਵੋਲਵ ਹੋ ਕੇ ਰਾਈਡਿੰਗ ਐਸੋਸੀਏਸ਼ਨ ਤੋਂ ਲੈਵਲ ਤੋਂ ਜਾ ਕੇ ਪਾਲਿਸੀ ਬਣਾਉਣ ਤੱਕ। ਕੀ ਕੁਝ ਸਰਕਾਰ ਕਰ ਰਹੀ ਹੈ ਉੱਥੋਂ ਦੀ ਤਾਂ ਕਿ ਲੋਕਾਂ ਦੇ ਲਈ ਅਫੋਰਡੇਬਲ ਹਾਊਸ ਜਿਹੜੇ ਨੇ ਉਹ ਬਣ ਸਕਣ? ਤੇ ontario ਦੇ ਵਿੱਚ ਅਸੀਂ ਕੀਤੀ ਤੇ ਕਈ ਮੈਂ ਦੇਖੀ ਦੂਜੇ ਪ੍ਰੋਵਿੰਸਸ ਵੀ ਕਰ ਰਹੇ ਆ। ਵੀ ਆਰ ਮੇਕਿੰਗ ਸ਼ੋਰ ਅਸੀਂ ਉਹ ਅਫੋਰਡੇਬਿਲਿਟੀ ਨੂੰ ਸਪੋਰਟ ਕਰ ਰਹੇ ਬਾਈ ਜੇ ਤੁਸੀਂ ਬਣਾਉਣਾ ਅਫੋਰਡੇਬਲ ਹਾਊਸਿੰਗ, ਸਪੋਰਟਿਵ ਹਾਊਸਿੰਗ, ਅਟੇਨੇਬਲ ਹਾਊਸਿੰਗ, ਕੁਛ ਪਰਪਸ ਬਿਲਟ ਰੈਂਟਲਸ ਜੋ ਵੀ ਹੈਗੇ ਕਿ ਰੈਂਟਲ ਹਾਊਸਿੰਗ ਵੀ ਬਹੁਤ ਘੱਟ ਹੈ ਤੇ ਅਸੀਂ ਉੱਥੇ ਹੈਲਪ ਕਰਾਂਗੇ। ਡਿਵੈਲਪਮੈਂਟ ਚਾਰਜਸ ਘੱਟ ਲੈ, ਜੋ ਡਿਵੈਲਪਰਸ ਘਰ ਬਣਾ ਰਹੇ ਉਹਨਾਂ ਦੀ ਮਤਲਬ ਕੀਮਤ ਘੱਟ ਹੋਵੇ ਸੋ ਦੇ ਕੈਨ ਪਾਸ ਦੋਜ਼ ਸੇਵਿੰਗਸ ਔਨ। My job is to make sure we get 1.5 million houses built by 2031. ਕਿਸ ਤਰ੍ਹਾਂ ਦੀ ਸਪੋਰਟ ਤੁਹਾਨੂੰ ਫੈਡਰਲ ਲੈਵਲ ਤੋਂ ਮਿਲ ਰਹੀ ਹੈ? So we working together, ਜੋ ਵੀ ਅਸੀਂ ਫੰਡਿੰਗ ਦੇ ਰਹੀ ਹੈ, ਜੋ ਹੈਲਪ ਕਰ ਰਹੀ ਹੈ, ਜਿੱਥੇ ਅਸੀਂ ਹੈਲਪ ਕਰ ਸਕਦੇ, ਜਿਹੜੀ ਲੈਂਡਸ ਅਸੀਂ ਓਨ ਕਰ ਰਹੇ ਹਾਂ, ਫੈਡਰਲ ਗਵਰਨਮੈਂਟ ਵੀ ਓਨ ਕਰ ਰਹੀ ਹੈ, ਉਹ ਵੀ ਯੂਟੀਲਾਈਜ਼ ਹੋਣਾ ਚਾਹੀਦਾ ਕਿਉਂਕਿ ਖਾਲੀ ਰਹਿਣਾ ਤੇ ਕੋਈ ਫਾਇਦਾ ਨਹੀਂ। So we're making sure ਅਸੀਂ ਇਕੱਠੇ ਮਿਲ ਰਲ ਕੇ all 3 levels of government working together ਤਾਂ ਅਸੀਂ ਘਰ ਵੀ ਬਣਾ ਸਕਦੇ ਤੇ ਪੂਰੀ ਕਮਿਊਨਿਟੀਜ਼ ਵੀ ਬਣ ਸਕਦੇ। ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਸਵਾਗਤ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਹਰ ਵਾਰ ਖਾਸ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ ਤੇ ਅੱਜ ਬਹੁਤ ਦੂਰੋਂ ਇੱਕ ਖਾਸ ਮਹਿਮਾਨ, ਨਾਲੇ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਆਪਣੇ ਇੱਥੇ ਪਹੁੰਚੇ ਹੋਏ ਨੇ, BC ਦੇ ਵਿੱਚ ਪਹੁੰਚੇ ਹੋਏ ਨੇ। ਤੇ ਜਦੋਂ ਖਾਸ ਸ਼ਖਸੀਅਤਾਂ ਦੀ ਗੱਲ ਆਉਂਦੀ ਹੈ ਤੇ ਉਹਨਾਂ ਦੇ ਵਿੱਚੋਂ ਪੋਲੀਟੀਕਲ ਸ਼ਖਸੀਅਤਾਂ ਦੀ ਵੀ ਗੱਲ ਆਉਂਦੀ ਹੈ ਤੇ ਪੋਲੀਟੀਕਲ ਲੈਵਲ ਦੇ ਉੱਤੇ ਸਾਡੇ ਆਪਣੇ ਸਾਡੇ ਭਾਈਚਾਰੇ ਚੋਂ ਹਰ ਕੋਈ ਹਰ ਪੋਜੀਸ਼ਨ ਦੇ ਉੱਤੇ ਆ, ਚਾਹੇ ਉਹ ਫੈਡਰਲ ਲੈਵਲ ਤੇ ਹੋਵੇ, ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ, ਚਾਹੇ ਮਿਊਨਿਸਪਲ ਲੈਵਲ ਦੇ ਉੱਤੇ ਬਿੱਲ ਬਣਾਏ ਜਾਂਦੇ ਨੇ, ਕਾਨੂੰਨ ਬਣਾਏ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਮੋਹਰ ਵੀ ਲੱਗਦੀ ਹੈ। ਤੇ ਉਹਨਾਂ ਦੇ ਵਿੱਚੋਂ ਜੇ ਗੱਲ ਕਰੀਏ ਓਨਟੇਰੀਓ ਦੀ ਤਾਂ ਓਨਟੇਰੀਓ ਦੀ ਸਰਕਾਰ ਤੋਂ ਇੱਕ MPP ਇੱਥੇ ਪਹੁੰਚੇ ਹੋਏ ਨੇ। ਪ੍ਰੋਗਰੈਸਿਵ ਕੰਜ਼ਰਵੇਟਿਵਸ ਦੀ ਜਿਹੜੀ ਸਰਕਾਰ ਹੈਗੀ ਹੈ ਤੇ ਉਹਦੇ ਵਿੱਚੋਂ ਪ੍ਰੋਗਰੈਸਿਵ ਕੰਜ਼ਰਵੇਟਿਵਸ ਆਫ ਓਨਟੇਰੀਓ ਤੋਂ MPP ਨੀਨਾ ਤੈਂਗਡੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਗੱਲ ਕਰਾਂਗੇ ਤੇ ਓਨਟੇਰੀਓ ਦੇ ਬਾਰੇ ਪੁੱਛਾਂਗੇ, ਉਹਨਾਂ ਦੇ ਹਲਕੇ ਦੇ ਬਾਰੇ ਪੁੱਛਾਂਗੇ ਜੋ ਕਿ ਮਿਸੀਸਾਗਾ ਸਟਰੀਟਸਵੈਲ ਹੈਗਾ ਤੇ ਉੱਥੇ ਨਾਲ ਉਹ ਐਸੋਸੀਏਟ ਮਿਨਿਸਟਰ ਆਫ ਹਾਊਸਿੰਗ ਵੀ ਹੈਗੇ ਨੇ। ਸੋ ਬਹੁਤ ਸਾਰੇ ਮੁੱਦੇ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ, ਉਹਨਾਂ ਦੀ ਵਿਜ਼ਿਟ ਦੇ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨੀਨਾ ਤੈਂਗਡੀ ਦਾ। ਨੀਨਾ ਜੀ ਵੈਲਕਮ। ਥੈਂਕ ਯੂ ਅਰਸ਼ਦੀਪ ਜੀ। ਸਭ ਤੋਂ ਪਹਿਲਾਂ ਮੈਂ ਸਾਂਝਾ ਟੀਵੀ ਦੇਖਣ ਵਾਲਾ ਸੁਣਨ ਵਾਲਾ ਨਮਸਕਾਰ, ਸਤਿ ਸ੍ਰੀ ਅਕਾਲ ਔਰ ਆਦਾਬ। First of all, welcome to British Columbia. Thank you so much. It's been such a beautiful visit so far. ਇੱਕ ਦੋ ਦਿਨ ਹੋਰ ਹੈਗੀ ਹੈ ਤੇ ਖੂਬ ਅਸੀਂ enjoy ਕਰ ਰਹੀ ਹੈ। Thank you. ਬਿਲਕੁਲ, and you bring the summer here, so ਅਸੀਂ ਇਹ ਕਹਿ ਸਕਦੇ ਹਾਂ early summer. So ਅਸੀਂ ਕਦੇ ਇਹਨਾਂ ਦਿਨਾਂ ਦੇ ਵਿੱਚ ਇੰਨਾ sunshine ਨਹੀਂ ਦੇਖਿਆ, always it's Vancouver, and so ਅੱਜ ਤੁਹਾਨੂੰ ਅਸੀਂ Vancouver ਦੇ ਵਿੱਚ ਸਵਾਗਤ ਕਰਦੇ ਹਾਂ, ਸੜੀ ਦੇ ਵਿੱਚ ਸਵਾਗਤ ਕਰਦੇ ਹਾਂ। How's been so far? It's been absolutely beautiful. ਅੱਜ ਅਸੀਂ ਕਾਫੀ ਜਗ੍ਹਾ ਦੇਖ ਲਈ, downtown ਵੀ ਜਾ ਕੇ ਆਏ, the bridge, suspension bridge ਵੀ ਦੇਖ ਕੇ ਆਈ ਹੈ। So that was very much fun, and ਡਰ ਵੀ ਲੱਗਦਾ ਸੀ ਥੋੜੀ ਜਿਹੀ, ਪਰ
बड़ी खुशी नाल ਅਸੀਂ ਉੱਥੇ ਸਰਵ ਕਰਕੇ ਆਏ। Is that your first visit though? Not my first visit to Vancouver, but my first visit to the bridge. Bridge, the okay. Capilano Bridge. So 84 ਦੇ ਵਿੱਚ ਕੈਨੇਡਾ ਦੇ ਵਿੱਚ ਆਏ ਤੇ ਉਸ ਤੋਂ ਬਾਅਦ 94 ਦੇ ਵਿੱਚ ਤੁਸੀਂ ਹੌਲੀ ਪੋਲੀਟੀਕਲ ਵਾਸਤੇ ਇੱਧਰ ਸਿਆਸਤ ਵੱਲ ਕਦਮ ਰੱਖਣਾ ਸ਼ੁਰੂ ਕਰ ਦਿੱਤਾ ਐਂਡ ਦੈਨ ਉਦੋਂ ਤੋਂ ਲੈ ਕੇ ਹੁਣ ਤੱਕ ਕਾਫੀ ਕੁਝ ਬਦਲ ਗਿਆ ਜੇ ਅਸੀਂ ਗੱਲ ਕਰੀਏ ਤਾਂ ਦੇਰ ਇਜ਼ ਲਾਈਕ ਪੋਪੂਲੇਸ਼ਨ ਵੱਧ ਗਈ ਹੈ ਸਾਡੀ ਕਮਿਊਨਿਟੀ ਵੱਧ ਗਈ ਹੈ ਸੋ ਤੁਹਾਡੇ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਇਹ ਬਦਲਾ ਚੇਂਜ ਕਿਸ ਤਰ੍ਹਾਂ ਦਾ ਚੇਂਜ ਤਾਂ ਕਾਫੀ ਆਏ ਹੈਗੇ ਲੇਕਿਨ ਜਿਹੜੀ ਲੋਕ ਆ ਰਹੀ ਹੈ ਚਾਹੇ ਪੁਰਾਣੇ ਵੀ ਨਵੇਂ ਵੀ ਹੈ ਉਹ ਆਪਣੀ ਮਤਲਬ ਕਾਫੀ ਤਰ੍ਹਾਂ ਦੀ ਡਿਫਰੈਂਟ ਵੇ ਆਫ ਥਿੰਕਿੰਗ ਵੀ ਹੈਗੀ ਹੈ ਬਟ ਸਟਿਲ ਐਵਰੀਬਾਡੀ ਕਮਸ ਹੇਅਰ ਅਸਿਮੀਲੇਟ ਵੀ ਹੁੰਦੀ ਹੈ ਹਾਰਡ ਵਰਕਿੰਗ ਬਹੁਤ ਲੋਕ ਆਉਂਦੀ ਹੈ ਟਰਾਈਂਗ ਟੂ ਮੇਕ ਅ ਬੈਟਰ ਲਾਈਫ ਫॉर ਥੈਮਸੈਲਵਸ ਉਹਨਾਂ ਦੀ ਫੈਮਲੀਜ਼ ਵਾਸਤੇ ਸੋ ਪੂਰੇ ਕੈਨੇਡਾ ਦੇ ਵਿੱਚ ਜਿਹੜੇ ਲੋਕ ਬਾਹਰੋਂ ਆਏ ਹੈ ਬਹੁਤ ਮਿਹਨਤੀ ਹੈ ਪੂਰੀ ਕੋਸ਼ਿਸ਼ ਕਰਦੀ ਹੈ ਆਪਣੀ ਅੱਛੀ ਲਾਈਫ ਬਣਾਉਣੇ ਤਾਂ ਆਪਣੀ ਗਾਂ ਬੱਚੇ ਤੇ ਉਸ ਤੋਂ ਗਾਂ ਬੱਚੇ ਲਾਈਫ ਵਾਸਤੇ ਅੱਛੀ ਬਣਾਉਣੇ ਹੈ ਐਂਡ ਜਿਹੜੇ ਸਾਡੇ ਇੱਥੇ ਸਰੀ ਦੇ ਵਿੱਚ ਲੋਕ ਦੇਖ ਰਹੇ ਨੇ ਵੈਨਕੂਵਰ ਦੇ ਵਿੱਚ BC ਦੇ ਵਿੱਚ ਦੇਖ ਰਹੇ ਹੈਗੇ ਨੇ ਬਾਕੀ ਚੈਨਲ ਦੀ ਗੱਲ ਕਰੀਏ ਤਾਂ ਦੇ ਆਰ ਵਾਚਿੰਗ ਯੂ ਇਨ ਟੋਰਾਂਟੋ ਐਜ਼ ਵੈਲ ਓਨਟਾਰੀਓ ਐਜ਼ ਵੈਲ ਸੋ ਉਹਨਾਂ ਨੂੰ ਦੱਸੀਏ ਕਿ ਤੁਸੀਂ ਇੰਗਲੈਂਡ ਬੋਰਨ ਹੈਗੇ ਆ ਸੋ ਇੰਗਲੈਂਡ ਬੋਰਨ ਤੇ ਫਿਰ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਤੁਸੀਂ ਕੈਨੇਡਾ ਨੂੰ ਦੇਖਿਆ ਇੰਗਲੈਂਡ ਨੂੰ ਦੇਖਿਆ ਇੰਡੀਆ ਪੰਜਾਬ ਵੀ ਵਿਜ਼ਿਟ ਜਲੰਧਰ ਵਿਜ਼ਿਟ ਕਰਦੇ ਰਹਿੰਦੇ ਆ ਤੁਸੀਂ ਐਵਰੀ ਈਅਰ ਤੁਸੀਂ ਉੱਥੇ ਜਾਂਦੇ ਰਹਿੰਦੇ ਆ ਸੋ ਸਾਰੀ ਜਗ੍ਹਾ ਦੇ ਉੱਤੇ ਤੁਸੀਂ ਜਾ ਕੇ ਦੇਖਿਆ ਕਿ ਜਦੋਂ ਅਸੀਂ ਬੈਲੈਂਸ ਆਊਟ ਕਰਦੇ ਆ ਕੈਨੇਡਾ ਇਜ਼ ਵਨ ਆਫ ਦ ਬੈਸਟ ਕੰਟਰੀ ਰਹਿਣ ਵਾਸਤੇ ਤੇ ਇੱਥੇ ਆ ਕੇ ਇੱਕ ਅਜਿਹੀ ਜਗ੍ਹਾ ਦੇ ਉੱਤੇ ਜਾ ਕੇ ਰਿਪਰੈਜ਼ੈਂਟ ਕਰਨਾ ਆਪਣੇ ਆਪ ਨੂੰ ਉਹ ਇੱਕ ਪ੍ਰਾਊਡ ਮੂਮੈਂਟ ਹੋ ਜਾਂਦਾ ਹਾਊ ਪ੍ਰਾਊਡ ਯੂ ਆਰ ਟੁਡੇ ਹਾਂਜੀ ਬਹੁਤ ਵੈਰੀ ਪ੍ਰਾਊਡ ਕਿਉਂਕਿ ਇੰਗਲੈਂਡ ਜੰਮਣ ਦੇ ਨਾਲ ਕਮਿੰਗ ਹੀਅਰ ਇੰਨਾ ਜ਼ਿਆਦਾ ਚੇਂਜ ਨਹੀਂ ਸੀ ਮੇਰੇ ਵਾਸਤੇ ਰਾਈਟ ਕਿਉਂਕਿ ਲਾਈਫ ਜ਼ਿਆਦਾ ਡਿਫਰੈਂਟ ਨਹੀਂ ਸੀਗੇ ਪਰ ਹੁਣ ਇੱਥੇ ਆ ਕੇ ਆਪਣੀ ਫੈਮਲੀਜ਼ ਇਨ ਲॉ ਸਾਰੇ ਮੇਰੀ ਬੱਚੀ ਵੀ ਇੱਥੇ ਪੈਦਾ ਹੋਈ ਹੈ ਸੋ ਉਹਨਾਂ ਦੀ ਗਰੋ ਅਪ ਤੇ ਦੇਖ ਕੇ ਮੈਨੂੰ ਇਹ ਸੀਗੇ ਤੇ ਮੇਰੀ ਬੱਚੇ ਤੇ ਉਹਨਾਂ ਦੀ ਗਾਂ ਬੱਚੇ ਤੇ ਫਿਊਚਰ ਜਨਰੇਸ਼ਨਸ ਵਾਸਤੇ ਮੈਂ ਵੀ ਕੁਛ ਕਰਾਂ ਸੋ ਇਸ ਕਰਕੇ ਮੈਂ ਪੋਲੀਟਿਕਸ 'ਚ ਕਾਫੀ ਇਨਵੋਲਵ ਹੋਈ 1990-95 ਦੇ ਵਿੱਚ ਜੋ ਸਾਡੇ ਵੀ ਉਸ ਟਾਈਮ ਗਵਰਨਮੈਂਟ ਸੀਗੇ NDP ਗਵਰਨਮੈਂਟ ਉਹ ਕਾਫੀ ਖਰਚਾ ਕਰ ਰਹੇ ਸੀਗੇ ਮੈਨੂੰ ਲੱਗਦਾ ਸੀ ਕਿ ਸਾਡਾ ਟੈਕਸ ਪੇਅਰਸ ਡਾਲਰਸ ਜੋ ਵੀ ਹੈਗੇ ਉਹ ਵੇਸਟ ਬਹੁਤ ਹੋ ਰਹੇ ਸੀ ਸੋ ਇਸ ਕਰਕੇ ਮੈਂ ਜਿੱਦਾਂ ਕਾਫੀ ਪੈਸ਼ਨੇਟ ਸੀ ਕਾਫੀ ਇਨਵੋਲਵ ਹੋ ਗਏ ਫਿਰ ਮੈਂ ਵੀ ਪੂਰੀ ਆਪਣੀ ਹੋਮਵਰਕ ਵੀ ਕੀਤੇ ਸੀਗੇ ਕਿੱਥੇ ਮੈਂ ਆਪਣੇ ਆਪ ਨੂੰ better feel ਕਰ ਰਹੇ at home ਫਿਰ ਮੈਂ ਲਿਬਰਲਸ ਵੀ ਦੇਖੇ NDP ਵੀ ਦੇਖੇ PC ਵੀ ਪ੍ਰੋਗਰੈਸਿਵ ਕੰਜ਼ਰਵੇਟਿਵਸ ਤੇ ਮੈਂ ਦੇਖੇ ਜੋ ਅਸੀਂ ਲੋਕ ਹੈਗੇ ਅਸੀਂ ਪਹਿਲੇ ਟੈਕਸ ਪੇਅਰਸ ਦੀ ਮਨੀ ਵੀ ਦੇਖਣਾ ਚਾਹੀਦਾ ਦੈਟਸ ਟਰੂ ਫਿਸਕਲੀ ਰਿਸਪੌਂਸਿਬਲ ਹੋਣਾ ਚਾਹੀਦਾ ਜਿੱਥੇ ਖਰਚਾ ਕਰ ਰਹੇ ਹੋ ਬੈਟਰ ਉਸ ਪੈਸੇ ਮਤਲਬ ਪ੍ਰੋਪਰ ਯੂਟਿਲਾਈਜ਼ ਹੋਵੇ ਤੇ ਐਵੇਂ ਮੈਂ ਦੇਖੀਏ ਸੋਸ਼ਲੀ ਰਿਸਪੌਂਸਿਬਲ ਵੀ ਹੋਣਾ ਚਾਹੀਦਾ ਕਿਉਂਕਿ ਕਈ ਬੰਦੇ they fall through the cracks ਉਹਨਾਂ ਵਾਸਤੇ ਸਪੋਰਟ ਵੀ ਚਾਹੀਦਾ ਤੇ ਉਹਨਾਂ ਵੀ ਜ਼ਰੂਰ ਹੈਲਪ ਕਰਨਾ ਚਾਹੀਦਾ ਤੇ ਇਸ ਕਰਕੇ ਮੈਂ ਪ੍ਰੋਗਰੈਸਿਵ ਕੰਜ਼ਰਵੇਟਿਵ ਬਣ ਗਈ ਤੇ ਉਹਨਾਂ ਦੇ ਵਿੱਚ ਇਨਵੋਲਵਡ ਹੋ ਕੇ ਰਾਈਡਿੰਗ ਐਸੋਸੀਏਸ਼ਨ ਤੋਂ ਲੈਵਲ ਤੋਂ ਜਾ ਕੇ ਪਾਲਿਸੀ ਬਣਾਉਣ ਤੱਕ ਮੈਂ 1994 ਦੇ ਵਿੱਚ ਸ਼ੁਰੂ ਹੋਈ ਸੀਗੇ until today so policies ਬਣਾਉਣਾ ਕੋਈ ਨਵੀਂ ਚੀਜ਼ ਨਹੀਂ ਮੇਰੇ ਵਾਸਤੇ but when you're elected it's very very different ਤੇ ਤੁਹਾਡੇ ਕੋਲ ਕਾਫੀ ਜਿੱਦਾਂ ਪਾਵਰਸ ਹੁੰਦੇ to make change real change ਤੇ ਇਸ ਕਰਕੇ I'm really working very very hard for not just my constituents but for all of Ontario and the responsibilities ਹੋਰ ਵੱਧ ਜਾਂਦੀਆਂ ਨੇ towards your ਜਿਹੜੇ ਤੁਹਾਡੇ ਹਲਕੇ ਦੇ ਵਿੱਚ ਲੋਕ ਰਹਿੰਦੇ ਨੇ ਉਹਨਾਂ ਦੇ ਵੱਲ ਪਾਲਿਸੀ ਬਣਾਉਣ ਦੇ ਵੱਲ and now you are associate minister of housing it's a big problem in Canada right now so ਹੁਣ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਕੈਨੇਡਾ ਦੇ ਵਿੱਚ ਆ ਰਹੇ ਨੇ ਉਹ ਇਹ ਸੋਚ ਵੀ ਨਹੀਂ ਸਕਦੇ they can afford a house affordability is a big issue nowadays and ਕੀ ਕੁਝ ਸਰਕਾਰ ਕਰ ਰਹੀ ਹੈ ਉੱਥੋਂ ਦੀ ਤਾਂ ਕਿ ਲੋਕਾਂ ਦੇ ਲਈ affordable house ਜਿਹੜੇ ਨੇ ਉਹ ਬਣ ਸਕਣ ਉਹ ਸਭ ਤੋਂ ਜ਼ਿਆਦਾ ਵੱਡਾ ਪ੍ਰੋਬਲਮ ਹਾਊਸਿੰਗ ਸਪਲਾਈ ਹੈ ਸੋ ਉਸ ਕ੍ਰਾਈਸਿਸ 'ਚ ਅਸੀਂ ਪਹੁੰਚ ਚੁੱਕੇ ਲੋਕ ਆ ਰਹੀ ਹੈ ਘਰ ਉਸ ਸੇਮ ਲੈਵਲ ਤੋਂ ਬਣ ਨਹੀਂ ਸੀ ਰਹੇ ਸੋ ਇਸ ਕਰਕੇ ਹੋਮਲੈਸਨੈਸ ਵੱਧ ਗਈ ਹੈ ਐਂਡ ਜੋ ਬਿਡਿੰਗ ਵਾਰਸ ਚੱਲ ਰਹੀ ਸੀ ਘਰ ਦੀ ਕਿਉਂਕਿ ਥੋੜੀ ਸਪਲਾਈ ਹੈ ਸੋ ਇਸ ਕਰਕੇ ਬਿਡਿੰਗ ਵਾਰਸ ਚੱਲ ਰਹੇ ਮਹਿੰਗੇ ਬਹੁਤ ਹੋ ਰਹੇ ਸੀ ਘਰ ਸੋ ਜਿਹੜੀ ਗਾਂ ਜਨਰੇਸ਼ਨਸ ਜਿਹੜੀ ਨਵੇਂ ਲੋਕ ਆ ਰਹੀ ਹੈ ਉਹਨਾਂ ਵਾਸਤੇ ਅਫੋਰਡੇਬਿਲਿਟੀ ਤਾਂ ਬਹੁਤ ਘੱਟ ਹੈ ਸੋ ਵੀ ਹੈਵ ਟੂ ਡੂ ਸਮਥਿੰਗ ਅਬਾਊਟ ਦ ਸਪਲਾਈ ਸੋ ਸਾਡਾ ਗਵਰਨਮੈਂਟ ਅਸੀਂ ਉੱਥੇ ਓਨਟਾਰੀਓ ਦੇ ਵਿੱਚ ਅਸੀਂ ਕੀਤੀ ਤੇ ਕਈ ਮੈਂ ਦੇਖੀ ਦੂਜੇ ਪ੍ਰੋਵਿੰਸਸ ਵੀ ਕਰ ਰਹੇ ਹੈ ਵੀ ਆਰ ਮੇਕਿੰਗ ਸ਼ੋਰ ਅਸੀਂ ਉਹ ਅਫੋਰਡੇਬਿਲਿਟੀ ਨੂੰ ਸਪੋਰਟ ਕਰ ਰਹੇ ਬਾਈ ਜਿਹੜੀ ਡਿਵੈਲਪਮੈਂਟ ਚਾਰਜਸ ਹੁੰਦੇ ਸਿਟੀ ਜਿਹੜੀ ਚਾਰਜ ਕਰ ਰਹੇ ਹੈ ਜੇ ਤੁਸੀਂ ਬਣਾਉਣਾ ਅਫੋਰਡੇਬਲ ਹਾਊਸਿੰਗ ਸਪੋਰਟਿਵ ਹਾਊਸਿੰਗ ਅਟੇਨੇਬਲ ਹਾਊਸਿੰਗ
ਕੁਝ ਪਰਪਸ ਬਿਲਟ ਰੈਂਟਲਸ ਜੋ ਵੀ ਹੈਗੇ ਕਿ ਰੈਂਟਲ ਹਾਊਸਿੰਗ ਵੀ ਬਹੁਤ ਘੱਟ ਹੈ ਤੇ ਅਸੀਂ ਉੱਥੇ ਹੈਲਪ ਕਰਾਂਗੇ ਡਿਵੈਲਪਮੈਂਟ ਚਾਰजेस ਘੱਟ ਲੈ ਜੋ ਡਿਵੈਲਪਰਸ ਘਰ ਬਣਾ ਰਹੀ ਹੈ ਉਹਨਾਂ ਦੀ ਮਤਲਬ ਕੀਮਤ ਘੱਟ ਹੋਵੇ ਸੋ ਦੇ ਕੈਨ ਪਾਸ ਦੋਸ ਸੇਵਿੰਗਸ ਔਨ ਐਂਡ ਦੈਨ ਪੀਪਲ ਕੈਨ ਅਫੋਰਡ ਮੋਰ ਹੋਮਸ ਤੇ ਅਸੀਂ ਮਤਲਬ ਇਟਸ ਵਰਕਿੰਗ ਸਾਡੇ ਇਸ ਸਾਲ ਚ ਸੋ ਫਾਰ ਮਤਲਬ ਵੀ ਹੈਵ ਰੀਚਡ the most ever housing starts in history. So 1988 was the highest in the past, and now we're surpassing that. Last year, Sada Ontario, the which kuch 96,000 housing starts hoye. Us saal pehle 2021, that was almost 100,000. So matlab it's really working. As saal to already record ban rahi hai. So we're very excited. Jo aisi policies bana rahe, they're working. Supply भी ज़्यादा हो चुके हैं जो मेरी काम है my job is to make sure we get 1.5 million houses built by 2031 ਐਂਡ ਜਦੋਂ ਅਸੀਂ ਗੱਲ ਕਰਦੇ ਕਿ ਹਾਊਸਿੰਗ ਜਿਹੜੀ ਆ ਉਹ ਇੱਕ ਤਰ੍ਹਾਂ ਦੇ ਨਾਲ ਹੁਣ ਫੈਡਰਲ ਗਵਰਨਮੈਂਟ ਵੀ ਇਨਵੋਲਵ ਜਿਹੜੀ ਹੋ ਰਹੀ ਹੈਗੀ ਆ ਉਹਨਾਂ ਦੇ ਵੱਲੋਂ ਵੀ ਮਿਨਿਸਟਰ ਜਿਹੜੇ ਨੇ ਉਹ ਕੰਮ ਕਰ ਰਹੇ ਹੈਗੇ ਨੇ ਜੋ ਪ੍ਰੋਵਿੰਸਸ ਦੇ ਨਾਲ ਰਲ ਕੇ ਐਂਡ ਕਿਸ ਤਰ੍ਹਾਂ ਦੀ ਸਪੋਰਟ ਤੁਹਾਨੂੰ ਫੈਡਰਲ ਲੈਵਲ ਤੋਂ ਮਿਲ ਰਹੀ ਹੈ ਹਾਂਜੀ ਅਸੀਂ ਕਾਫੀ ਕੰਮ ਅਸੀਂ ਮਿਲ ਕੇ ਕਰ ਰਹੀ ਹੈ ਕੋਲੈਬੋਰੇਸ਼ਨ ਤਾਂ ਬਹੁਤ ਜ਼ਰੂਰੀ ਹੈਗੇ ਫੈਡਰਲ ਗਵਰਨਮੈਂਟ ਪ੍ਰੋਵਿੰਸ਼ੀਅਲ ਗਵਰਨਮੈਂਟ ਐਂਡ ਮਿਊਨਿਸਿਪਲ ਗਵਰਨਮੈਂਟ ਤੇ ਸੋ ਵੀ ਵਰਕਿੰਗ ਟੁਗੇਦਰ ਜੋ ਵੀ ਅਸੀਂ ਫੰਡਿੰਗ ਦੇ ਰਹੀ ਹੈ ਜੋ ਹੈਲਪ ਕਰ ਰਹੀ ਹੈ ਜਿੱਥੇ ਅਸੀਂ ਹੈਲਪ ਕਰ ਸਕਦੇ ਜਿਹੜੀ ਲੈਂਡਸ ਅਸੀਂ ਓਨ ਕਰ ਰਹੇ ਫੈਡਰਲ ਗਵਰਨਮੈਂਟ ਵੀ ਓਨ ਕਰ ਰਹੇ ਉਹ ਵੀ ਯੂਟਿਲਾਈਜ਼ ਹੋਣਾ ਚਾਹੀਦਾ ਕਿ ਖਾਲੀ ਰਹਿਣਾ ਤੇ ਕੋਈ ਫਾਇਦਾ ਨਹੀਂ ਸੋ ਵਾਈ ਲੈਟਸ ਯੂਜ਼ ਦੋਜ਼ ਲੈਂਡਸ ਐਜ਼ ਵੈਲ ਜਿੱਥੇ ਅਸੀਂ ਲੌਂਗ ਟਰਮ ਕੇਅਰ ਬਣਾ ਸਕਦੇ ਹਸਪੀਟਲਸ ਬਣਾ ਸਕਦੇ ਬਹੁਤ ਕਈ ਮਤਲਬ ਕਮਿਊਨਿਟੀਜ਼ ਨੂੰ ਕਾਫੀ ਚੀਜ਼ ਚਾਹੀਦਾ ਰਾਈਟ ਸਕੂਲਸ ਸੋ ਵੀ ਆਰ ਮੇਕਿੰਗ ਸ਼ੋਰ ਅਸੀਂ ਇਕੱਠੇ ਮਿਲ ਰਲ ਕੇ all 3 levels of government working together ਤਾਂ ਅਸੀਂ ਘਰ ਵੀ ਬਣਾ ਸਕਦੇ ਤੇ ਪੂਰੀ ਕਮਿਊਨਿਟੀਜ਼ ਵੀ ਬਣ ਸਕਦੇ ਯੈਸ ਐਂਡ ਹੁਣ ਤੁਹਾਡੇ ਉੱਥੇ ਬੈਟਰੀ ਦੇ ਪਲਾਂਟਸ ਵੀ ਜਿਹੜੇ ਨੇ ਉਹ ਲੱਗ ਰਹੇ ਹੈਗੇ ਨੇ ਵਿਚ ਇਜ਼ ਗੁੱਡ ਫॉर ਦ ਪੀਪਲ ਉਹਨਾਂ ਨੂੰ ਕੰਮ ਵੀ ਮਿਲੇਗਾ ਉਹਨਾਂ ਦੇ ਲਈ ਹੋਰ ਵੀ ਸੌਖਾ ਹੋਏਗਾ ਤੁਸੀਂ ਹਸਪੀਟਲ ਦੀ ਗੱਲ ਕੀਤੀ ਹੈ ਸੋ ਹਸਪੀਟਲ ਹਮੇਸ਼ਾ ਇੱਕ ਇਸ਼ੂ ਰਿਹਾ ਹੈਗਾ ਕਿ ਹਸਪੀਟਲ ਘੱਟ ਹੈਗਾ ਸਾਡੇ ਖਾਸ ਕਰਕੇ ਅਸੀਂ ਜਦੋਂ ਸਟੱਡੀ ਦੀ ਗੱਲ ਕਰਦੇ ਹਾਂ ਸੋ ਇੱਥੇ ਇਹ ਹੈ ਕਿ ਇੱਕ ਹਸਪੀਟਲ ਹੈ ਤੇ ਲੋਕਾਂ ਨੂੰ ਕਈ ਵਾਰੀ ਐਮਰਜੈਂਸੀ ਦੇ ਵਿੱਚ ਵੀ ਟਾਈਮ 9 10 ਘੰਟੇ ਬੈਠਣਾ ਪੈਂਦਾ ਹੈ ਹਾਊਜ਼ ਯੂਅਰ ਗਵਰਨਮੈਂਟ ਇਜ਼ ਡੂਇੰਗ ਫॉर ਦ ਪੀਪਲ ਕਿ ਉਹ ਹਸਪੀਟਲਸ ਦੇ ਲਈ ਜਾਂ ਅਸੀਂ ਖਾਸ ਕਰਕੇ ਕੋਵਿਡ ਤੋਂ ਬਾਅਦ ਦੇਖਿਆ ਕਿ ਹਸਪੀਟਲ ਦਾ ਕਿਸ ਤਰ੍ਹਾਂ ਦੇ ਨਾਲ ਰੋਲ ਜਿਹੜਾ ਉਹ ਕੀਤਾ ਜਾ ਰਿਹਾ ਸੋ ਉੱਥੇ ਕਿਸ ਤਰ੍ਹਾਂ ਦੇ ਨਾਲ ਕੰਮ ਕੀਤਾ ਜਾ ਰਿਹਾ ਹਾਂਜੀ ਤੇ ਕਈ ਮਤਲਬ ਸੋਲੂਸ਼ਨਸ ਹੈਗੇ ਉਸ ਤਰ੍ਹਾਂ ਇੱਕ ਹਸਪੀਟਲਸ ਜ਼ਿਆਦਾ ਬਣਾਉਣਾ ਚਾਹੀਦਾ ਬੈਡਸ ਜ਼ਿਆਦਾ ਹੋਣਾ ਚਾਹੀਦਾ ਹਸਪੀਟਲ ਦੇ ਵਿੱਚ ਜਿਸ ਤਰ੍ਹਾਂ ਹੁਣ ਮਿਸਿਸਾਗਾ ਜਿੱਥੇ ਮੈਂ ਰੈਪਰੈਜ਼ੈਂਟ ਕਰ ਰਹੀ ਹੈ ਮਿਸਿਸਾਗਾ ਚ ਜਿਹੜੀ ਸਾਡਾ ਹਸਪੀਟਲ ਇੱਕ ਹਸਪੀਟਲ ਹੈਗੇ ਟ੍ਰਿਲੀਅਮ ਤੇ ਇੱਕ ਕ੍ਰੈਡਿਟ ਵੈਲੀ ਲੋਕੇਸ਼ਨ ਮਤਲਬ ਦੋਨੋਂ ਟ੍ਰਿਲੀਅਮ ਹੈਗੇ ਪਰ 2 ਲੋਕੇਸ਼ਨਸ ਆ ਤੇ ਇੱਕ ਟੋਪੀਕੋਕ ਟੋਰਾਂਟੋ ਦੇ ਵਿੱਚ ਉਹ ਤਿੰਨੋਂ ਲੋਕੇਸ਼ਨਸ ਅਸੀਂ ਮਤਲਬ ਦੁਬਾਰਾ ਮਤਲਬ ਬਿਲਡ ਕਰ ਰਹੀ ਹੈ ਜਿਹੜੀ ਮੇਨ ਹਸਪੀਟਲ ਹੈ ਉਹ ਅਸੀਂ 600 ਬਾਅਦ ਹੋਰ ਬੈਡਸ ਬਣਾ ਰਹੀ ਹੈ ਉਸ ਹਸਪੀਟਲ ਸੋ ਰੀਬਿਲਡ ਪੂਰੇ ਕਰ ਰਹੇ ਹਸਪੀਟਲ ਕਾਫੀ ਪੁਰਾਣੀ ਹੈ ਸੋ ਵੀ ਰੀਬਿਲਡਿੰਗ ਦੈਟ ਹਸਪੀਟਲ ਤੇ ਜਦੋਂ ਬਣ ਜੂਗੀ ਉਹ ਹੌਲੀ ਹੌਲੀ ਬਣ ਜੂਗੀ ਤਾਂ ਕਿ ਜਿਹੜੀ ਹੁਣ ਬੈਡਸ ਵੀ ਹੈਗੇ ਉਹ ਘੱਟ ਨਾ ਜਾਣ ਕਿਉਂਕਿ ਉਹ ਬਹੁਤ ਪ੍ਰੋਬਲਮ ਹੈ ਲੋਕੀ ਐਮਰਜੈਂਸੀ ਤੋਂ ਬਹੁਤ ਵੇਟ ਕਰਨਾ ਪੈਣਾ ਸੋ ਸੈਕੰਡ ਆਪਸ਼ਨਸ ਵੀ ਹੈਗੀ ਹੈ ਜਿਹੜੀ ਲੋਕੀ ਜਾ ਰਹੀ ਹੈ ਐਮਰਜੈਂਸੀ ਰੂਮ ਉਹਨਾਂ ਦੀ ਆਲਟਰਨੇਟਿਵ ਵੀ ਹੋਣਾ ਚਾਹੀਦਾ ਸੋ ਅਰਜੈਂਟ ਕੇਅਰ ਸੈਂਟਰਸ ਉਹ ਵੀ ਜ਼ਿਆਦਾ ਹੋਣਾ ਚਾਹੀਦਾ ਪਰ ਉਹਦੇ ਲਈ ਵੀ ਤੁਹਾਨੂੰ ਲੇਬਰ ਚਾਹੀਦਾ ਡਾਕਟਰਸ ਵੀ ਚਾਹੀਦਾ ਨਰਸਿਸ ਵੀ ਚਾਹੀਦਾ ਬਹੁਤ ਸਟਾਫ ਵੀ ਚਾਹੀਦਾ ਸੋ ਉੱਥੇ ਵੀ ਸਾਨੂੰ ਬਹੁਤ ਵੱਡਾ ਪ੍ਰੋਬਲਮ ਆ ਰਹੀ ਆਈ ਥਿੰਕ ਪੂਰੇ ਕੈਨੇਡਾ ਦੁਨੀਆ ਦੇ ਵਿੱਚ ਵੀ ਇਹ ਪ੍ਰੋਬਲਮ ਹੈਗੇ ਟੂ ਹੈਵ ਦੈਟ ਰਾਈਟ ਸਕਿਲਡ ਲੇਬਰ Ontario ਦੇ ਵਿੱਚ ਅਸੀਂ ਕਾਫੀ ਈਜ਼ੀ ਕਰ ਦਿੱਤਾ ਜਿੱਦਾਂ ਹੁਣ ਡਾਕਟਰਸ ਕੋਈ ਹੋਰ ਪ੍ਰੋਵਿੰਸਸ ਤੋਂ ਆ ਰਹੀ ਹੈ they can start working almost right away ਪਹਿਲੇ ਬਹੁਤ ਟਾਈਮ ਲੱਗਦਾ ਸੀਗੇ ਐਂਡ ਇਟ ਵਾਸ ਹੋਲਡਿੰਗ ਪੀਪਲ ਬੈਕ ਐਂਡ ਇੱਕ ਗੱਲ ਹੋਰ ਮੰਨਣ ਵਾਲੀ ਹੈ ਅਨੀਨਾ ਜੀ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਡਾਕਟਰਸ ਜਿਹੜੇ ਨੇ ਉਹ ਦੇ ਆਰ ਲਿਵਿੰਗ देयर ਪ੍ਰੋਫੈਸ਼ਨ they are going to be realtors ਉਹ ਬਣ ਰਹੇ ਹੈਗੇ ਆ ਹੋਰ ਕਿਤੇ ਕੰਮ ਕਰ ਰਹੇ ਆ ਬਟ ਬਿਕੋਜ਼ ਉਹ ਕਹਿੰਦੇ ਕਿ ਸਾਨੂੰ ਪੇਡ ਇਨਫ ਨਹੀਂ ਕੀਤਾ ਜਾਂਦਾ ਹੈਗਾ ਹੁਣ ਹਰ ਕੋਈ ਹਰ ਪ੍ਰੋਵਿੰਸ ਆਪਣੇ ਆਪਣੇ ਹਿਸਾਬ ਦੇ ਨਾਲ ਪਾਲਿਸੀ ਜਿਹੜੀ ਉਹ ਤਿਆਰ ਕਰ ਰਿਹਾ ਤਾਂ ਕਿ ਡਾਕਟਰਸ ਨੂੰ ਵੀ ਉਸ ਤਰ੍ਹਾਂ ਦੇ ਨਾਲ ਜਿਹੜਾ ਟੈਕਲ ਜਿਹੜਾ ਉਹ ਕੀਤਾ ਜਾਵੇ ਕਿਉਂਕਿ ਹੈਲਥ ਕੇਅਰ ਜੇ ਵਧੀਆ ਹੋਵੇ ਐਜੂਕੇਸ਼ਨ ਸਿਸਟਮ ਵਧੀਆ ਹੋਵੇ ਤਾਂ ਫਿਰ ਹੀ ਉਹ ਕੰਟਰੀ ਜਿਹੜੀ ਆ ਉਹ ਗਰੋ ਕੀਤੀ ਜਾਂਦੀ ਹੈ ਤੇ ਕੈਨੇਡਾ ਦੀ ਜਦੋਂ ਅਜਿਹੀ ਹਾਲਤ ਦੇਖੀ ਜਾਂਦੀ ਹੈ ਤੇ ਫਿਰ ਸਭ ਤੋਂ ਪਹਿਲਾਂ ਪ੍ਰੋਵਿੰਸਸ ਦੇ ਉੱਤੇ ਨਿਗਾਹ ਜਾਂਦੀ ਹੈ ਪਰ ਜਦੋਂ ਪ੍ਰੋਵਿੰਸਸ ਕਹਿੰਦੀਆਂ ਨੇ ਕਿ ਸਾਨੂੰ ਫੈਡਰਲ ਲੈਵਲ ਤੋਂ ਸਾਥ ਨਹੀਂ ਮਿਲ ਰਿਹਾ ਜਾਂ ਸਾਨੂੰ ਇੰਨੀ ਮਨੀ ਚਾਹੀਦੀ ਸੀ ਲਾਸਟ ਟਾਈਮ ਦੇ ਉੱਤੇ ਸਾਰੇ ਪ੍ਰੀਮੀਅਰਸ ਦੀ ਕੈਨੇਡਾ ਵਾਈਡ ਕਿਸ ਤਰ੍ਹਾਂ ਦੇ ਨਾਲ ਮੀਟਿੰਗ ਹੋਈ ਹੈ ਸੋ ਉਹ ਸਾਰੀਆਂ ਚੀਜ਼ਾਂ ਤੋਂ ਲੱਗਦਾ ਹੁੰਦਾ ਕਿ ਕੈਨੇਡਾ ਨੂੰ ਹੋਰ ਐਡਵਾਂਸ ਹੋਣ ਦੀ ਲੋੜ ਹੈਗੀ ਹੈ ਜਿਸ ਤਰ੍ਹਾਂ ਦੇ ਨਾਲ ਸਾਡੀ ਕੰਟਰੀ ਹੈਗੀ ਹੈ ਪਰ ਉਸ ਦੇ ਨਾਲ ਨਾਲ ਨੀਨਾ ਜੀ ਮੈਂ ਦੇਖ ਰਹੀ ਸੀਗੀ ਕਿ ਤੁਸੀਂ ਲਾਸਟ ਟਾਈਮ ਦੇ ਉੱਤੇ ਸਮਾਲ ਬਿਜ਼ਨਸ ਐਂਡ ਟੇਪ ਰਿਡਕਸ਼ਨ ਮਿਨਿਸਟਰ ਵੀ ਰਹੇ ਹੈਗੇ ਆ ਬਿਜ਼ਨਸਿਸ ਦਾ ਕਿਸ ਤਰ੍ਹਾਂ ਦੇ ਨਾਲ ਹੈ ਕਿ ਬਿਜ਼ਨਸਿਸ ਨੂੰ ਕਿਸ ਤਰ੍ਹਾਂ ਦੀ ਸਪੋਰਟ ਦਿੱਤੀ ਜਾ ਰਹੀ ਹੈ ਅਸੀਂ ਹੁਣ ਜਿਹੜੀ ਸਮਾਲ ਬਿਜ਼ਨਸ ਰੈਡ ਟੇਪ ਰਿਡਕਸ਼ਨ ਕਾਫੀ ਬਿਜ਼ਨਸਿਸ ਨੂੰ ਰੈਗੂਲੇਸ਼ਨਸ ਨੂੰ ਹੁੰਦੇ ਆ ਜਿਹੜੀ ਬਹੁਤ ਪੁਰਾਣੇ ਨੇ ਉਹ ਵੀ ਅਸੀਂ ਕਾਫੀ ਘਟਾ ਦਿੱਤਾ
ਜਿਹੜੀ ਪੂਰੀ ਅਸੀਂ ਮੇਰਾ ਕੰਮ ਸੀ ਕਿ $400 million ਘਟਾਉਣਾ ਬਿਜ਼ਨੈਸਿਸ ਵਾਸਤੇ ਸਪੈਸ਼ਲੀ ਖਾਸ ਤਰ੍ਹਾਂ ਤੇ ਸਮਾਲ ਬਿਜ਼ਨੈਸਿਸ ਤੇ ਉਹ ਮੈਂ 3 ਮਹੀਨੇ ਪਹਿਲੇ 465 ਮਿਲੀਅਨ ਤੱਕ ਪਹੁੰਚ ਗਏ ਸੀਗੇ ਜੀ ਸੋ ਵੀ ਵਰ ਵੈਲ ਅਹੈਡ ਆਫ that ਓਵਰਆਲ ਅਸੀਂ $7 billion ਮਤਲਬ ਰੈਗੂਲੇਸ਼ਨਸ ਬਿਜ਼ਨੈਸਿਸ ਵੱਡੇ ਤੋਂ ਛੋਟੇ ਤੋਂ ਲੈ ਕੇ ਅਸੀਂ ਘਟਾ ਦਿੱਤਾ every year $7 billion so it's a lot of money and it's money that can go back into the companies वो companies reinvest कर सकते अपने employees ਨੂੰ pay ਕਰ ਸਕਦੇ ਜ਼ਿਆਦਾ ਔਰ ਮਤਲਬ grow ਕਰ ਸਕਦੇ and it's working ਕਿਉਂਕਿ ਇਸ ਵੇਲੇ ਸਾਡੇ ਕੋਲ 3.5 ਲੱਖ jobs ਹੈਗੇ ਜਿੱਥੇ ਅਸੀਂ fill ਨਹੀਂ ਕਰ ਸਕਦੇ ਤੇ ਸਾਨੂੰ ਲੋਕ ਚਾਹੀਦਾ ਤੇ immigration ਦੇ ਨਾਲ ਗਾ ਬੱਚੇ ਜਿਹੜੇ ਆ ਰਹੇ ਆ ਜਿਹੜੀ ਦੂਜੇ provinces ਤੋਂ ਆ ਰਹੇ still enough ਨਹੀਂ ਹੈਗੇ so we need more people so we're going around the world trying to find skilled labor especially ਜਿੱਦਾਂ ਹੁਣ skilled trades ਨੂੰ carpenters electricians ਜਿਹੜੀ ਘਰ ਬਣਾਉਣ ਵਾਸਤੇ ਜਿੰਨੇ ਵੀ trades ਚਾਹੀਦਾ we really want to bring more ਪਰ ਉਸ ਦੇ ਨਾਲ professionals ਵੀ ਚਾਹੀਦਾ doctors nurses PSWs now nurses ਜਿਹੜੀ ਵੀ ਹੈਗੇ ਆ ਉਹਨਾਂ ਨੂੰ ਅਸੀਂ ਕਾਫੀ ਹੈਲਪ ਕਰ ਰਹੇ ਹਾਂ ਮਤਲਬ ਉਹਨਾਂ ਦੀ learn and stay program ਹੈਗੇ ਆ so if they're willing to go to ਜਿਹੜੀ ਸਾਡਾ out of Toronto area we're willing to pay for their education as long as they're 2 ਸਾਲ ਉੱਥੇ ਕੰਮ ਵੀ ਕਰ ਲੈਣ ਬਾਅਦ so it's working ਸਾਡਾ record numbers of students ਮਤਲਬ ਸ਼ੁਰੂ ਹੋ ਰਹੀ ਹੈ I think 12,000 last year studying to become nurses so 2-3 ਸਾਲ ਤਾਂ ਲੱਗ ਜਾਂਦੇ ਉਹਨਾਂ ਨੂੰ ਮਤਲਬ qualify ਹੋਣ ਨੂੰ but it's working we're bringing more nurses into the industry today more doctors ਅਸੀਂ medical schools ਵੀ 2 ਹੋਰ ਬਣਾ ਰਹੇ ਹਾਂ one in Brampton and one in Scarborough ਇਹ ਬਹੁਤ ਵੱਡਾ ਇਸ਼ੂ ਹੈਗਾ ਨੀਨਾ ਜੀ ਕਿ ਸਾਡੇ ਆਪਣੇ ਸਟੂਡੈਂਟਸ ਜਿਹੜੇ ਹੈਗੇ ਨੇ ਖਾਸ ਕਰਕੇ ਕੈਨੇਡਾ ਦੇ ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਪਿਛਲੇ 5-7 ਸਾਲ ਤੋਂ ਇੰਨੀ ਕੁ ਜ਼ਿਆਦਾ ਵੱਧ ਗਿਆ ਕਿ ਸਟੂਡੈਂਟਸ ਬਹੁਤ ਆ ਰਹੇ ਨੇ which is good ਕਿ ਬਹੁਤ ਵਧੀਆ ਤਰੀਕੇ ਦੇ ਨਾਲ ਸਟੂਡੈਂਟ ਆ ਰਹੇ ਨੇ ਇੱਥੇ ਆ ਕੇ ਕੰਮ ਕਰ ਰਹੇ ਨੇ ਇੱਥੇ ਆ ਕੇ ਪੜ੍ਹ ਰਹੇ ਨੇ ਤੇ ਫਿਰ ਇੱਥੇ ਆ ਕੇ ਹੀ ਜਿਹੜਾ ਆ ਉਹ ਅੱਗੇ ਜਾ ਕੇ ਇੱਥੋਂ ਦੇ ਫਿਊਚਰ ਦੇ ਲਈ ਯੋਗਦਾਨ ਪਾ ਰਹੇ ਨੇ which is so nice ਪਰ ਜਦੋਂ ਇੱਥੋਂ ਦੇ born brought up kids ਦੇ ਬਾਰੇ ਗੱਲ ਕੀਤੀ ਜਾਂਦੀ ਤਾਂ ਕਹਿੰਦੇ ਕਿ ਸੀਟਸ ਨਹੀਂ ਅਵੇਲੇਬਲ ਹੈਗੀਆਂ ਸੀਟਸ ਨਹੀਂ ਹੈਗੀਆਂ ਤੇ then they have to go to USA they have to go to Australia ਉਧਰ UK ਉਧਰ ਜਾ ਕੇ ਉਹ ਪੜ੍ਹਦੇ ਆ ਉਹ ਸਮਟਾਈਮਸ ਉਹ ਉੱਥੇ ਹੀ ਸੈਟਲ ਹੋ ਜਾਂਦੇ ਆ ਉਹ ਇੱਥੇ ਵਾਪਸ ਜਿਹੜਾ ਉੱਥੇ ਆਉਣਾ ਨਹੀਂ ਚਾਹੁੰਦਾ ਫਿਰ ਕਈ ਵਾਰੀ ਲੋਕ ਜਿਹੜੇ ਗਰਾਊਂਡ ਲੈਵਲ ਦੇ ਉੱਤੇ ਰਹਿੰਦੇ ਆ ਉਹਨਾਂ ਦੇ ਨਾਲ ਗੱਲ ਹੁੰਦੀ ਆ ਤਾਂ ਉਹ ਕਹਿ ਦਿੰਦੇ ਆ ਕਿ ਕੈਨੇਡਾ ਜਿਹੜੀ ਆ ਉਹ ਦੂਜਿਆਂ ਲਈ ਕੰਮ ਕਰ ਰਹੀ ਹੈ ਪਰ ਜਿਹੜੇ ਇੱਥੋਂ ਦੇ ਬੱਚੇ ਆ ਉਹਨਾਂ ਦੇ ਲਈ ਕੰਮ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ ਪਰ ਜਿਵੇਂ ਤੁਸੀਂ ਕਿਹਾ ਕਿ ਮੈਡੀਕਲ ਸਕੂਲ ਹੋਰ ਬਣ ਰਹੇ ਨੇ ਸੀਟਸ ਜਿਹੜੀਆਂ ਨੇ ਉਹ ਵਧਾਉਣੀਆਂ ਜ਼ਰੂਰੀ ਹੈਗੀਆਂ ਨੇ ਸੋ ਸੀਟਸ ਵਧ ਰਹੀਆਂ ਨੇ ਸੀਟਸ ਵੀ ਵਧ ਰਹੀ ਮੈਡੀਕਲ ਸਕੂਲ ਰੈਜ਼ੀਡੈਂਟ ਸਪਾਟਸ ਵੀ ਵਧ ਰਹੇ ਕਿਉਂਕਿ ਕਾਫੀ ਰੈਜ਼ੀਡੈਂਟ ਸਪਾਟਸ ਨਹੀਂ ਸੀ ਮਿਲਦੇ ਇਵਨ ਸਾਡਾ ਬੱਚੇ ਜਿਹੜੇ ਇੱਥੋਂ ਪੜ੍ਹ ਵੀ ਗਏ ਡਾਕਟਰ ਵੀ ਬਣ ਗਏ MD ਹੋ ਗਏ ਫਿਰ ਵੀ ਰੈਜ਼ੀਡੈਂਸੀ ਸਪਾਟਸ ਨਹੀਂ ਸੀ ਮਿਲ ਰਹੇ ਫਿਰ ਅਮਰੀਕਾ ਜਾ ਕੇ ਰੈਜ਼ੀਡੈਂਸੀ ਕਰ ਰਹੇ ਸੀਗੇ ਐਂਡ ਇਟਸ ਅਸੀਂ ਉਸ ਚੀਜ਼ ਨੂੰ ਰੈਕਗਨਾਈਜ਼ ਕਰ ਰਹੇ ਪਿਛਲੇ ਗਵਰਨਮੈਂਟ ਲਿਬਰਲ ਗਵਰਨਮੈਂਟ ਨੇ ਘਟਾ ਦਿੱਤਾ ਸੀ ਸੀਟਸ ਰੈਜ਼ੀਡੈਂਸੀ ਸਪਾਟਸ ਘਟਾ ਦਿੱਤਾ ਸੋ ਹਾਊ ਕੈਨ ਯੂ ਐਕਸਪੈਕਟ ਟੂ ਹੈਵ more doctors ਜਦੋਂ ਤੁਹਾਡੇ ਕੋਲ ਰੈਜ਼ੀਡੈਂਸੀ ਸਪਾਟਸ ਨਹੀਂ ਹੈਗੇ ਐਂਡ ਬਿਲਕੁਲ ਤੁਸੀਂ ਸਹੀ ਕਹਿ ਰਹੇ ਜਿਹੜੇ ਬੱਚੇ ਬਾਹਰੋਂ ਪੜ੍ਹਨ ਜਾਂਦੇ ਆ ਜੇ ਉੱਥੇ ਲਾਈਫ ਪਾਰਟਨਰ ਮਿਲ ਜਾਂਦੇ ਆ they usually stay there and sometimes ਉਹਨਾਂ ਨੂੰ ਜੌਬਸ ਮਿਲ ਜਾਂਦੀਆਂ ਉੱਥੇ and they're like ਕਿ ਸਾਨੂੰ ਉੱਥੇ ਵਧੀਆ well paid job family members ਨੂੰ ਇਸ ਗੱਲ ਹੋਈ ਹੈ they go there they study and they're offering them $250,000-$300,000 signing bonus and ਕਿਉਂਕਿ ਤੁਸੀਂ ਸਪੈਂਡ ਵੀ ਕੀਤੇ ਹੋਏ ਆ ਤਾਂ ਜੇ ਤੁਹਾਨੂੰ ਮਿਲਦੇ ਨਹੀਂ ਤੁਹਾਡੀ ਮਿਹਨਤ ਨਹੀਂ ਮਿਲਦੀ and then ਉਹ ਉੱਥੇ ਫਿਰ ਸੈਟਲ ਹੁੰਦੇ ਆ ਫਿਰ ਉਹ ਵਾਪਸ ਨਹੀਂ ਆਉਣਾ ਚਾਹੁੰਦੇ ਕਿਉਂਕਿ ਇੱਕ ਗੱਲ ਮੰਨਣ ਵਾਲੀ ਹੈ ਜਦੋਂ ਸਟੈਟਸ ਸਾਡੇ ਸਾਹਮਣੇ ਆਉਂਦੇ ਆ ਕਿ ਜਿਹੜੀ ਸਾਡੀ ਜਨਰੇਸ਼ਨ ਹੈਗੀ ਆ ਇੱਕ ਰਿਟਾਇਰ ਹੋ ਰਹੀ ਹੈ ਬੇਬੀ ਬੂਮਰਸ ਰਿਟਾਇਰ ਹੋ ਰਹੇ ਆ ਤੇ ਦੂਜੇ ਜਿਹੜੇ ਨੇ ਉਹ ਬਹੁਤ ਘੱਟ ਜਿਹੜੀ ਆ ਹੈਗੀ ਆ ਤੇ ਉਹਦੇ ਲਈ ਇਮੀਗ੍ਰੇਸ਼ਨ ਕਿਉਂਕਿ ਇਮੀਗ੍ਰੈਂਟਸ ਦੀ ਧਰਤੀ ਹੈਗੀ ਆ ਕੈਨੇਡਾ ਤੇ ਇੰਨੇ ਨੇ ਗਰੋ ਕੀਤਾ ਤੇ ਪਰ ਇਹਦੇ ਲਈ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਪਰ ਹੁਣ ਇੱਕ ਹੋਰ ਇਸ਼ੂ ਜਿਹੜਾ ਇਸ਼ੂ ਮੈਂ ਕਹਿ ਸਕਦੀ ਹਾਂ ਇੱਕ ਉਹ ਕਹਿ ਸਕਦੇ ਹਾਂ ਕਿ ਹੋ ਰਿਹਾ ਕਿ ਜਿਹੜਾ ਪੀਲ ਨੂੰ ਸਕ੍ਰੈਪ ਕੀਤਾ ਜਾ ਰਿਹਾ ਉਹਦੇ ਤੇ ਤੁਹਾਡਾ ਪੁਆਇੰਟ ਆਫ ਵਿਊ ਕੀ ਹੈ ਹਾਂਜੀ ਅਸੀਂ ਦੇਖੋ ਜੋ ਪਿਛਲੇ ਮੇਅਰ ਆਫ ਮਿਸਿਸਾਗਾ ਹੇਜ਼ਲ ਮੈਕੈਲੀਅਨ ਨੇ ਬੜੇ ਕਾਫੀ ਸਾਲ ਤੋਂ ਕਹਿ ਰਹੇ ਸੀਗੇ ਜਿਹੜੀ ਮਿਸਿਸਾਗਾ ਕਾਫੀ ਗਰੋ ਹੋ ਰਹੀ ਹੈ ਵੀ ਸ਼ੁੱਡ ਬੀ ਅ ਸੈਪਰੇਟ ਤੇ ਮਿਸਿਸਾਗਾ ਤੋਂ ਹੈਗੀ ਸਿਟੀ ਆਫ ਬ੍ਰੈਂਪਟਨ ਤੇ ਕੈਲੇਡਨ ਵੀ ਹੈ ਬਟ ਪ੍ਰੋਬਲਮ ਹੈ ਸੀਗੀ ਵੀ ਹੈਵ ਅ ਰੀਜਨ ਆਫ ਪੀਲ ਸੋ ਉਹ ਸੈਕੰਡ ਲੈਵਲ ਆਫ ਗਵਰਨਮੈਂਟ ਵੀ ਹੁੰਦਾ ਰਾਈਟ ਉਹਦੇ ਵਿੱਚ ਸਾਡਾ ਪੀਲ ਪੁਲਿਸ ਹੁੰਦੇ ਆ ਪੀਲ ਪੈਰਾਮੈਡਿਕਸ school boards ਜੋ ਵੀ ਹੈਗੀ ਹੈ and other services waste water sewage garbage pickup ਕਈ ਕੁਛ ਮਤਲਬ ਉਹਦੇ 'ਚ ਹੈਗੀ ਹੈ so we're looking to dissolve that and ਅਸੀਂ ਸਭ ਤੋਂ ਪਹਿਲੇ ਅਸੀਂ ਮਤਲਬ ਇੱਕ ਗਰੁੱਪ ਬਣਾ ਰਹੇ ਹਾਂ ਜੋ they will look at all the finances
from all of them. We are auditing Mississauga, all shuru ho gaye. We're going to be auditing Brampton and auditing Caledon. ਅਸੀਂ ਚਾਹੁੰਦੇ ਨਹੀਂ ਕੋਈ problem ਆਵੇ, especially financially. So if Mississauga is going to be separate, Brampton separate, Caledon separate, we want to make sure everyone is well looked after. ਕਿੱਥੇ ਕੌਣ ਪੈਸੇ ਕਿੱਥੇ ਦੇ ਰਹੀ ਹੈ. Shared services ਫਿਰ ਵੀ ਹੋਣਗੇ ਸ਼ਾਇਦ. Like maybe we will have shared police, maybe we'll have shared paramedics still. But the all level, government level ਤੋਂ ਉਹ ਨਹੀਂ ਹੋਗੇ. ਹੁਣ for example ਅਸੀਂ ਜੇ roads ਵੀ ਆ. ਜੀ. ਕੁਝ roads Mississauga ਦੇ ਵਿੱਚ city roads ਹੈ, ਕੁਝ regional roads ਹੈ. And if you want to build housing or you want to do other things around the area, commercial buildings in Banane, you have to go to the city and get an official plan amendment and the region. Oh, extra time like the extra time, the extra money, tavi cheez mehenge ho rahi hai, right? So working with all of these things, it's extra regulation, red tape. Oh, it's siktari hai, and it's because the cities are so big. Mississauga is the fourth largest in Canada, the third largest in Ontario. Mississauga mayor ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਇਸ ਦੇ ਹੱਕ 'ਚ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਉਹ ਇਹਦੀ ਗੱਲ ਕਰ ਰਹੀ ਸੀ ਕਿ ਸਾਨੂੰ ਸੈਪਰੇਟ ਸਿਟੀ ਚਾਹੀਦੀ ਹੈ ਐਂਡ ਡਗਫੋਰ ਨੇ ਵੀ ਇਹ ਕਹਿ ਦਿੱਤਾ ਸੀਗਾ ਕਿ ਜੇ ਇਹ ਸੈਪਰੇਟ ਹੋ ਜਾਂਦੇ ਆ ਤੇ ਉਹ ਇੰਨੇ ਸਟਰੋਂਗ ਹੈਗੇ ਆ ਕਿ ਉਹ ਆਪਣੇ ਆਪ ਦੇ ਵਿੱਚ ਵਧੀਆ ਕੰਮ ਜਿਹੜਾ ਉਹ ਕਰ ਸਕਣਗੇ ਕਿਉਂਕਿ ਇਹਦੇ ਤੋਂ ਬਾਅਦ ਪਰ ਪੈਟਰਿਕ ਬਰਾਊਨ ਜਿਹੜੇ ਨੇ ਉਹ ਇਸ ਗੱਲ ਤੇ ਅਜੇ ਵੀ ਅੜੇ ਹੋਏ ਨੇ ਉਹ ਕਹਿੰਦੇ ਕਿ ਫਾਈਨੈਂਸਿਸ ਨੂੰ ਲੈ ਕੇ ਮੈਂ $1 ਦਾ ਵੀ ਇੱਧਰ ਉੱਧਰ ਨਹੀਂ ਹੋਣ ਦੇਵਾਂਗਾ ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਜਦੋਂ ਹੋ ਰਹੀ ਸੀਗੀ ਉਦੋਂ ਉਹਨਾਂ ਨੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਇਹ ਨਹੀਂ ਹੋ ਸਕਦਾ ਕਿ ਕੋਈ ਦੋ ਜਣੇ ਇੱਕ ਪਲੇਟ ਦੇ ਵਿੱਚੋਂ ਖਾ ਰਿਹਾ ਹੈਗਾ ਇੱਕ ਜਣਾ ਤੇ ਉਹਨੇ ਖਾ ਲਿਆ ਪੂਰਾ ਪਲੇਟ ਚੋਂ ਤੇ ਫਿਰ ਉਹ ਦੂਜੇ ਨੂੰ ਆਫਰ ਕਰ ਰਿਹਾ ਕਿ ਓਕੇ ਹੁਣ ਤੁਸੀਂ ਸ਼ੇਅਰ ਕਰ ਲਓ ਹਾਊ ਇਜ਼ ਦੈਟ ਪੋਸੀਬਲ ਐਂਡ ਦੈਨ ਜਦੋਂ ਮਿਸਿਸਾਗਾ ਦੇ ਮੇਅਰ ਬੋਲ ਰਹੇ ਸੀ ਤਾਂ ਉਹ ਆਪਣੇ ਫੇਸਿਸ ਬਣਾ ਰਹੇ ਸੀ ਫਿਰ ਜਦੋਂ ਉਹ ਬੋਲ ਰਹੀ ਸੀ ਤਾਂ ਉਹ ਫੇਸਿਸ ਬਣਾ ਰਹੇ ਸੀ ਐਂਡ ਜਿਹੜੇ ਉੱਥੇ ਰਿਪੋਰਟਰ ਸੀ ਉਹਨਾਂ ਨੇ ਉਹਨਾਂ ਨੂੰ ਕੁਐਸਚਨ ਕਰ ਲਿਆ ਕਿ ਓਕੇ ਵਾਟਸ ਗੋਇੰਗ ਔਨ ਤੁਸੀਂ ਇਸ ਐਕਸਪ੍ਰੈਸ਼ਨਸ ਦੇ ਨਾਲ ਕਿੰਨਾ ਕੁ ਦੂਰ ਜਾ ਸਕਦੇ ਆ ਕਿਉਂਕਿ 2024 ਦੇ ਵਿੱਚ ਤੱਕ ਕੋਈ ਫੈਸਲਾ ਆਊਗਾ 2025 ਤੱਕ ਹਜੇ ਕਾਫੀ ਟਾਈਮ ਜਿਹੜਾ ਉਹਦੇ ਵਿੱਚ ਪਿਆ ਕਿ ਕਈ ਚੀਜ਼ਾਂ ਸੁਲਝਾਉਣ ਵਾਲੀਆਂ ਉਸ ਚੀਜ਼ ਨੂੰ ਤੁਸੀਂ ਦੇਖਿਆ ਕਿਵੇਂ ਲੈਂਦੇ ਆ ਕਿ ਪੈਟਰਿਕ ਬਰਾਊਨ ਮੰਨ ਨਹੀਂ ਰਹੇ ਉਹ ਕਹਿੰਦੇ ਕਿ ਇਸ ਤਰ੍ਹਾਂ ਦੇ ਨਾਲ ਹੋ ਸਕਦਾ ਕੋਈ ਰਿਜ਼ਲਟ ਪੋਜ਼ਿਟਿਵ ਆਏਗਾ ਨਹੀਂ ਪੋਜ਼ਿਟਿਵ ਤਾਂ ਆਣਗੇ ਕਿਉਂਕਿ ਅਸੀਂ ਇੱਕਦਮ ਨਹੀਂ ਕਰ ਰਹੇ 1.5 ਸਾਲ ਪਈ ਹੈ ਜਨਵਰੀ 2025 ਤੱਕ ਅਸੀਂ ਕੋਸ਼ਿਸ਼ ਕਰ ਰਹੇ that will be the day that they will be 3 separate municipalities and the region appeal will no longer exist ਹੁਣ ਜਿਸ ਤਰ੍ਹਾਂ ਮੈਂ ਪਹਿਲੇ ਕਹਿ ਰਹੀ ਕੁਝ ਸਰਵਿਸਿਜ਼ ਫਿਰ ਵੀ shared honge, we'll all pay into them, all 3 cities. Kuch services separate honge, and some of those employees will come and work for the cities. So ਅਸੀਂ ਚਾਹੁੰਦੇ ਨਹੀਂ ਕੋਈ job ਵੀ ਕਿਸੇ ਦੇ lose ਹੋਵੇ. We just want to make sure that level of government, that burden of red tape, that is now going to be gone. And we'll make sure it's fair for everyone. ਉਹ ਤੇ ਬਹੁਤ ਜ਼ਰੂਰੀ ਨੇ that everybody will be satisfied that we are being fair. ਤੇ ਜਿੱਥੇ waste water ਹੈ ਉੱਥੇ ਵੀ shared services shared ਹੋਣਗੇ. And we're still building. We're all still building infrastructure. ਹਾਲੇ ਹੋਰ ਕਈ ਕੁਝ ਬਣਾਉਣੇ ਹੈ. So we're going to make sure that everybody is dealt with very fairly. ਗੋ ਟ੍ਰੇਨਸ ਵੀ ਚੱਲ ਗਈਆਂ ਜੀ ਹੁਣ ਅੱਜ ਤੋਂ ਕੱਲ ਤੋਂ ਸ਼ੁਰੂ ਹੋ ਜਾਣੀਆਂ ਉੱਥੇ ਨਿਆਗਰਾ ਤੱਕ ਚੱਲ ਜਾਣੀਆਂ ਨੇ ਤੇ ਫਿਰ ਉਸ ਤੋਂ ਬਾਅਦ ਆਪਾਂ ਟੋਰਾਂਟੋ ਦੇਖ ਰਹੇ ਸੀ ਉਹਦੇ ਬਿਟਵੀਨ ਚੱਲ ਜਾਣੀਆਂ ਹੈਗੀਆਂ ਨੇ ਸੋ ਇਹ ਹੈ ਕਿ ਟ੍ਰਾਂਜ਼ਿਟ ਵੀ ਚੰਗੀ ਤਰ੍ਹਾਂ ਦੇ ਨਾਲ ਅਪਗ੍ਰੇਡ ਕੀਤਾ ਜਾ ਰਿਹਾ ਉੱਥੇ ਬਹੁਤ ਜ਼ਰੂਰੀ ਹੈ ਕਿਉਂਕਿ ਜਦੋਂ ਉੱਥੇ ਟ੍ਰਾਂਜ਼ਿਟ ਬਹੁਤ ਅੱਛੇ ਫਿਰ ਲੋਕੀ ਆਪਣੇ ਘਰ 'ਚ ਨਹੀਂ ਜਾਣਗੇ ਰਾਈਟ ਦੇ ਵਿਲ ਗੈਟ ਆਊਟ ਆਫ देयर ਕਾਰਸ ਦੇ ਵਿਲ ਟੇਕ ਟ੍ਰਾਂਜ਼ਿਟ ਸਾਡੇ ਕਈ ਕਾਲੀਗਸ ਨਿਆਗਰਾ ਤੋਂ ਆਉਂਦੇ ਆ ਕੁਈਨਸ ਪਾਰਕ ਡਾਇਰੈਕਟਲੀ ਉੱਥੋਂ ਆਉਂਦੇ ਕੁਈਨਸ ਪਾਰਕ ਰਾਈਟ ਇਟ ਸੇਵਸ ਹਿਮ ਡਰਾਈਵਿੰਗ right so it's good ਜਿੱਥੇ ਅਸੀਂ ਬਿਲਕੁਲ ਹੀ ਗੱਡੀ ਨਹੀਂ ਚਲਾਣਾ it's good so we have to make sure we do that with all transit systems ਸਾਡੇ ਅਸੀਂ ਪਿਛਲੇ ਇਹ ਵੀ ਅਨਾਉਂਸ ਕੀਤਾ ਸੀਗੇ ਹੁਣ ਮਿਸਿਸਾਗਾ ਟ੍ਰਾਂਜ਼ਿਟ ਹੈ ਬ੍ਰੈਂਪਟਨ ਜ਼ੂਮ ਟ੍ਰਾਂਜ਼ਿਟ ਹੈ ਯਾਰਕ ਟ੍ਰਾਂਜ਼ਿਟ and Metrolinx ਜੋ go ਬੱਸ ਚਲਾਉਂਦੀ ਹੈ and go trains ਅਸੀਂ now ਤੁਸੀਂ ਸਿਰਫ ਇੱਕ ਫੇਅਰ once pay ਕਰਨੀ ਹੈ Any hege, if you want to go to Mississauga to say Toronto, you have to get Mississauga bus, then go train. You only pay once instead of 2 separate fares. So, Toronto na gal kar rahi hai. Hopefully, that will be dealt with very soon. Taaki wo bhi ek fare ho jayenge if you have to go Toronto transit as well. So it's a big difference. Pehle honda si Presto card. You can pay with the Presto card. Now you can pay with credit card. And we just recently announced a debit card as well. So fast on that you don't have to go looking and adding to your Presto card anymore. Just tap karke ta chale jao. It's much faster, more streamlined, easier for people. They can get home faster to their families and go have dinner with their family or take them out or ਬੱਚੇ ਦੀ extracurricular activities ਤੇ ਉੱਥੇ ਤੱਕ ਵੀ ਪਹੁੰਚ ਸਕਦੇ ਜੀ ਬਿਲਕੁਲ ਕਿਉਂਕਿ ਇਹ ਹੈ ਕਿ ਸੜਕਾਂ ਦੇ ਉੱਤੇ ਰਸ਼ ਜਿਹੜਾ ਹੈਗਾ ਆ ਕਿਉਂਕਿ ਐਵਰੀ ਆਵਰ ਇਜ਼ ਰਸ਼ ਆਵਰ ਨਾਓ ਬਿਫੋਰ ਪਹਿਲਾਂ ਕਿਹਾ ਜਾਂਦਾ ਸੀ ਕਿ ਮਾਰਨਿੰਗ 'ਚ ਸਰਟਨ ਆਵਰਸ ਨੇ ਜਿਹੜੇ ਰਸ਼ ਆਵਰ ਕਾਊਂਟ ਹੁੰਦੇ ਨੇ ਈਵਨਿੰਗ 'ਚ ਸਰਟਨ ਆਵਰ ਨੇ ਜਿਹੜੇ ਰਸ਼ ਆਵਰ ਕਾਊਂਟ ਹੁੰਦੇ ਨੇ ਪਰ ਹੁਣ ਐਵਰੀ ਆਵਰ ਇਜ਼ ਰਸ਼ ਆਵਰ ਜਿੱਥੇ ਮਰਜ਼ੀ ਚੱਲ ਜਾਓ ਖਾਸ ਕਰਕੇ ਸੀ ਓਨਟਾਰੀਓ ਤੇ ਬਿਗ ਸਿਟੀਜ਼ ਸਾਡੇ ਵੈਨਕੂਵਰ ਵਰਗੀ ਗੱਲ ਕਰ ਲਈਏ ਪਰ ਜਦੋਂ ਅਜਿਹੀਆਂ ਚੀਜ਼ਾਂ ਆਉਂਦੀਆਂ ਨੇ ਟ੍ਰੇਨਸ ਬੱਸਿਸ ਸੋ ਲੋਕਾਂ ਦੇ ਲਈ ਲੋਕਾਂ ਦੇ ਕੋਲ ਹੈਗੀਆਂ ਨੇ ਕਿ ਉਹ
ਉਹ ਜਾ ਸਕਦੇ ਨੇ ਉਹਨਾਂ ਦੇ ਉੱਤੇ ਸੋ ਵਾਈ ਨਾਟ ਸੋ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਹੈਗੀ ਆ ਸੋ ਅੱਜ ਆਪਾਂ ਗੱਲਾਂ ਬਹੁਤ ਹੈਗੀਆਂ ਕਰਨ ਨੂੰ ਕਰ ਸਕਦੇ ਹਾਂ ਪਰ ਸਾਨੂੰ ਸਮਾਂ ਕਹਿ ਰਿਹਾ ਕਿ ਤੁਸੀਂ ਜਿਹੜੀ ਆਪਣੀ ਗੱਲ ਨੂੰ ਛੋਟੀ ਰੱਖੋ ਪਰ ਇਹ ਹੈ ਕਿ ਮਿਸਿਸਾਗਾ ਸਟਰੀਟਸਵਿਲ ਉਹਨਾਂ ਦੇ ਉੱਥੇ ਦੇ ਰਹਿੰਦੇ ਹੋਏ ਲੋਕ ਵੀ ਦੇਖ ਰਹੇ ਹੋਣਗੇ ਕਿ ਸਾਨੂੰ ਰਿਪਰੈਜ਼ੈਂਟ ਜਿਹੜੇ ਕਰ ਰਹੇ ਨੇ ਅੱਜ ਗੱਲ ਕਰ ਰਹੇ ਨੇ ਇੱਕ ਪਲੇਟਫਾਰਮ ਤੇ ਬੈਠ ਕੇ ਗੱਲ ਕਰ ਰਹੇ ਨੇ ਉਹਨਾਂ ਦੇ ਲਈ ਨਵਾਂ ਕੀ ਕੁਝ ਆ ਰਿਹਾ ਕੀ ਕੁਝ ਕੀਤਾ ਜਾ ਰਿਹਾ ਬਹੁਤ ਕੁਛ ਸਾਡੀ ਗਵਰਨਮੈਂਟ ਕਰ ਰਹੀ ਹੈ ਵੀ ਮੇਡ ਲੋਟ ਆਫ ਚੇਂਜਸ ਜਿੱਦਾਂ ਹੁਣ ਬਿਲ 23 ਦੇ ਵਿੱਚ ਅਸੀਂ ਮਤਲਬ ਹਾਊਸਿੰਗ ਬਣਾਉਣ ਵਾਸਤੇ ਕਾਫੀ ਚੇਂਜਸ ਬਣਾ ਰਹੀ ਹੈ ਅਸੀਂ ਹੁਣ ਰੀਸੈਂਟਲੀ ਹੁਣ ਸਾਨੂੰ ਪਤਾ ਵੈਂਕੂਵਰ ਟੋਰਾਂਟੋ all over Ontario crime ਬਹੁਤ ਵੱਧ ਰਿਹਾ ਹੈ ਸੋ bail reform is a big issue ਕਿਉਂਕਿ ਲੋਕੀ crime commit ਕਰ ਰਹੇ violent crimes and then they get out on bail and ਫਿਰ ਹੋਰ crimes commit ਕਰ ਰਹੇ they should not be out on bail if they're a dangerous offender they should be kept locked up so we have issued bail reform or ਹੁਣੇ pass ਹੋਈ bill to stop that from happening and ਅਸੀਂ federal government ਦੀ ਬਹੁਤ ਜ਼ਰੂਰਤ ਚਾਹੀਦਾ we need them to work with us to make sure that they do the same on the federal jail system as well. We've done it, now we need them to step up and we need them to also do that. So crime is a massive issue here. We really have to tackle that as well. Dekho loki ithe aande hai and they say it's a safe place. I was parliamentary assistant, economic development, job creation and trade. Mera kaam sige life science ਉਹਨਾਂ ਦੀ ਬਣਾਉਣ ਲਈ strategy and it's working. We're bringing companies from all over the world to come to Ontario and set up business and grow in Ontario. But ਮੇਰੀ ਦੂਸਰੇ ਕੰਮ ਸੀਗੇ how do we attract people, how do we attract these businesses ਤੇ ਉਹ businesses ਤਾਂ ਆਉਣਗੇ ਜੇ family ਤੋਂ ਲੈ ਕੇ ਆਉਣਾ ਬਾਹਰੋਂ they want to make sure the country pays well, yes, that it's safe, that it's a good place to raise your family, the schools are good, the healthcare is good and it's a good place to own a business. So ਉਹ ਸਾਰਾ ਚੀਜ਼ ਦੇਖ ਕੇ ਅਸੀਂ ਲੋਕਾਂ ਨੂੰ sell ਕਰ ਰਹੇ come here to do that but if we have high crime rates people will not come. Yes. So ਉਹ ਬਹੁਤ ਜ਼ਰੂਰੀ ਹੈ ਟੈਕਲ ਕਰਨ ਲਈ ਸਾਡਾ ਆਪਣੇ ਵਾਸਤੇ ਫਿਰ ਜੇ ਅਟਰੈਕਟ ਕਰਨਾ ਕੋਈ ਬਿਜ਼ਨੈਸਸ ਉਹਨਾਂ ਵਾਸਤੇ ਬਿਲਕੁਲ ਰਾਈਟ ਨਾਓ ਉਹ ਸਿਚੁਏਸ਼ਨ ਹੈ ਕਿ ਸਭ ਤੋਂ ਪਹਿਲਾਂ ਕ੍ਰਾਈਮ ਫਿਰ ਅਫੋਰਡੇਬਿਲਟੀ ਕਿ ਅਸੀਂ ਅਫੋਰਡ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ ਇਨਫਲੇਸ਼ਨ ਹਾਈ ਇੰਟਰਸਟ ਰੇਟ ਇਹਨਾਂ ਸਾਰਿਆਂ ਨੇ ਲੋਕਾਂ ਨੂੰ ਇੱਕ ਵਾਰੀ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਵੀ ਆਰ ਐਟ ਰਾਈਟ ਪਲੇਸ ਔਰ ਨਾਟ ਅਸੀਂ ਇੱਥੋਂ ਹੋਰ ਕਿੱਥੇ ਜਾ ਸਕਦੇ ਹਾਂ ਐਂਡ ਪੀਪਲ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ ਕਿ ਉਹ ਆਪਣਾ ਡਿਸੀਜ਼ਨ ਲੈ ਚੁੱਕੇ ਕਿ ਅਸੀਂ ਜਾ ਰਹੇ ਹਾਂ ਜਾਂ ਇੱਥੋਂ ਜਾ ਕੇ ਕਿਸੇ ਹੋਰ ਕੰਟਰੀ 'ਚ ਜਾ ਰਹੇ ਹਾਂ ਬਟ ਅਸੀਂ ਅੱਜ ਇਹ ਚੀਜ਼ ਜਿਹੜੀ ਅਫੋਰਡ ਨਹੀਂ ਕਰਦੇ ਅਸੀਂ ਕਹਿੰਦੇ ਕਿ ਸਾਡੇ ਇੱਥੇ ਕੰਟਰੀ ਜਿਹੜੀ ਹੈ ਉਹ ਪਹਿਲਾਂ ਦੀ ਤਰ੍ਹਾਂ ਸੇਫ ਹੈਗੀ ਹੈ ਪਹਿਲਾਂ ਦੀ ਤਰ੍ਹਾਂ ਉਹ ਹੋ ਰਹੀ ਹੈ ਤਾਂ ਕਿ ਸਰਕਾਰਾਂ ਵੀ ਸੁਣਨ ਸਰਕਾਰਾਂ ਵੀ ਕੋਈ ਐਕਸ਼ਨ ਲੈਣ ਤੇ ਲੋਕ ਵੀ ਜਿਹੜੇ ਆਪਣੇ ਆਪ ਨੂੰ ਸੇਫ ਫੀਲ ਕਰਨ ਸੋ ਤੁਸੀਂ ਅੱਜ ਬ੍ਰਿਟਿਸ਼ ਕੋਲੰਬੀਆ ਪਹੁੰਚੇ ਹੋਏ ਹੈਗੇ ਆ ਤਾਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜਿਹੜੀ ਇਹ ਜਰਨੀ ਹੈ ਇੱਥੋਂ ਦੀ ਇੱਥੇ ਦੀ ਜਿਹੜੀ ਤੁਸੀਂ ਘੁੰਮਣ ਦੇ ਲਈ ਆਏ ਆ ਤੁਸੀਂ ਆਪਣੇ ਕੰਮ ਕਰਨ ਦੇ ਲਈ ਆਏ ਆ ਉਹ ਬਹੁਤ ਸੇਫ ਹੋਵੇ ਪਰ ਟਾਈਮ 'ਚੋਂ ਤੁਸੀਂ ਟਾਈਮ ਕੱਢਿਆ ਸਾਡੇ ਲਈ ਗੱਲਬਾਤ ਕੀਤੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਕੀਪ ਅਪ ਦ ਗੁੱਡ ਵਰਕ ਜੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਆ ਕੀ ਹੋਏਗਾ ਜੀ ਵਿਊਅਰਸ ਦੇ ਲਈ ਥੈਂਕ ਯੂ ਸੋ ਮਚ ਅਰਸ਼ਦੀਪ ਫਿਰ ਸਾਂਝਾ ਟੀਵੀ ਦੇਖਣ ਵਾਲੇ ਸੁਣਨ ਵਾਲੇ ਬਹੁਤ ਬਹੁਤ ਧੰਨਵਾਦੀ ਕਰਨਾ ਚਾਹੁੰਦੀ ਹਾਂ ਮੈਂ ਇਹ ਵੀ ਜ਼ਰੂਰ ਕਹਿਣਾ ਚਾਹੁੰਦੀ ਹਾਂ ਤਾਂ ਜੋ ਕੋਵਿਡ ਦੇ ਵਿੱਚ ਜੋ ਸਾਂਝਾ ਟੀਵੀ ਤੇ ਮੀਡੀਆ ਸਾਨੂੰ ਬਹੁਤ ਮਦਦ ਕੀਤੀ ਹੈ ਤੇ ਲੋਕਾਂ ਨੂੰ ਸੇਫ ਰੱਖਣ ਲਈ ਤੇ ਘਰ ਰਹਿਣ ਗੈਟ ਵੈਕਸੀਨੇਟਡ wear a mask. I know it's a very difficult time ਅਸੀਂ ਉਸ ਕੋਵਿਡ ਚੋਂ ਨਿਕਲ ਰਹੇ ਹਾਂ ਤੇ we're now able to be together. It's very nice but ਬਹੁਤ ਬਹੁਤ ਧੰਨਵਾਦੀ ਕਰਨਾ ਤੁਹਾਨੂੰ ਵੀ ਸਾਰਿਆਂ ਨੂੰ ਤੇ ਸਾਂਝਾ ਟੀਵੀ ਦੇ ਦੇਖਣ ਵਾਲਿਆਂ ਨੂੰ ਬਹੁਤ ਬਹੁਤ thank you very much. It's lovely to be here. Thank you to the lovely people at Vancouver and British Columbia ਜੋ ਸਾਨੂੰ ਬੜੀ ਅੱਛੀ ਵੈਲਕਮ ਕੀਤੀ ਹੈ and we're very much enjoying it. We only have a couple more days and then we'll be back in Toronto and back in the legislature to pass hopefully some more bills that will work very well for people of Ontario and the people of Canada. We'll see you on another side ਪਰ ਤੁਸੀਂ ਇੱਥੇ ਪਹੁੰਚੇ ਆ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਆ ਤੁਹਾਡਾ ਇੱਕ ਵਾਰੀ ਫਿਰ ਤੋਂ ਥੈਂਕ ਯੂ ਸੋ ਮਚ Thank you. ਨੀਨਾ ਟੈਂਗਰੀ ਅੱਜ ਪਹੁੰਚੇ ਹੋਏ ਸੀ ਜਿਨ੍ਹਾਂ ਨੇ ਦੱਸਿਆ ਕਿ ਕਿੰਨੇ ਵਧੀਆ ਕੰਮ ਜਿਹੜੇ ਕੀਤੇ ਜਾ ਰਹੇ ਨੇ ਇਹਨਾਂ ਦੇ ਹਲਕੇ ਦੇ ਵਿੱਚੋਂ ਕੀਤੇ ਜਾ ਰਹੇ ਨੇ ਸਰਕਾਰ ਕੀ ਕੁਝ ਕਰ ਰਹੀ ਹੈਗੀ ਆ ਹੋਪਫੁਲੀ ਤੁਹਾਡੇ ਤੱਕ ਹੋਰ ਸਵਾਲ ਤੁਹਾਡੇ ਕੋਲ ਹੋਣਗੇ ਸੋ ਸਿੱਧੇ ਇਹਨਾਂ ਨੂੰ ਪੁੱਛੇ ਜਾ ਸਕਦੇ ਆ ਕਿਉਂਕਿ ਸਾਡਾ ਕੰਮ ਹੈਗਾ ਕਿ ਜੋ ਸਾਡੇ ਸਿਆਸਤਦਾਨ ਨੇ ਉਹਨਾਂ ਨੂੰ ਸਵਾਲ ਜਿਹੜੇ ਨੇ ਜ਼ਰੂਰ ਪੁੱਛੇ ਜਾਣ ਤੇ ਇਹਨਾਂ ਦੇ ਕਰਕੇ ਹੀ ਬਿੱਲ ਬਣਦੇ ਨੇ ਕਾਨੂੰਨ ਬਣਦੇ ਨੇ ਤਾਂ ਕਿ ਸਾਡੀ ਲਾਈਫ ਜਿਹੜੀ ਆ ਉਹ ਚੰਗੀ ਹੋ ਸਕੇ ਕੋਸ਼ਿਸ਼ ਕੀਤੀ ਹੈ ਇਹਨਾਂ ਤੋਂ ਸਵਾਲ ਪੁੱਛਣ ਦੀ ਇਹਨਾਂ ਤੋਂ ਜਾਣਨ ਦੀ ਇਹਨਾਂ ਦੇ ਹਲਕੇ ਦੇ ਬਾਰੇ ਜਾਣਨ ਦੀ ਇਹਨਾਂ ਦੇ ਕੰਮਾਂ ਦੇ ਬਾਰੇ ਜਾਣਨ ਦੀ ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ